ਇਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ ਇਹਦਾ ਰਾਜ਼ ਕੀ ਹੈ ਇਹਦਾ ਰਾਜ਼ ਹੈ ਅਰਲਿੰਗਟਨ ਫਿਊਲ ਸਟਾਪ 1801 ਪਾਇਨੀਅਰ ਸਟਰੀਟ ਹਾਈਵੇ ਐਗਜ਼ਿਟ 208 ਤੇ ਜਿੱਥੇ ਤੁਹਾਨੂੰ ਫ੍ਰੀ ਕਾਫੀ ਫ੍ਰੀ ਫੈਕਸ ਸਰਵਿਸ ਫ੍ਰੀ ਟਰੱਕ ਪਾਰਕਿੰਗ ਰੋਟੀ ਠੇਕਾ ਲਾਂਡਰੀ ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ ਹੁਣੇ ਕਾਲ ਕਰੋ 360-652-6066 ਯਾਨੀ 360-652-6066 ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ ਸੈਕਿੰਡ ਲੋਕੇਸ਼ਨ ਲਾਸਟ ਹਿੱਲ ਟਰੈਵਲ ਸੈਂਟਰ 14814 ਐਲੋਮ ਸਟਰੀਟ ਲਾਸਟ ਹਿਲਸ ਫੋਨ ਨੰਬਰ 661-797-2354 ਉਹ ਯਾਰ ਕੀ ਸੁਪਨੇ ਦੇਖੇ ਸੀ ਕੈਨੇਡਾ ਆਉਣ ਤੋਂ ਪਹਿਲਾਂ ਉਹ ਸੁਪਨੇ ਪੂਰੇ ਕਰਨੇ ਆ ਤਾਂ ਡ੍ਰੀਮ ਲਾਈਨਰ ਐਕਸਪ੍ਰੈਸ ਵਾਲਿਆਂ ਨੂੰ ਕਾਲ ਕਰ जी हाँ ड्रीमलाइनर एक्सप्रेस कंपनी कैलगरी अल्बर्टा कैनेडा जिन्हां नूं साफ सुथरे रिकॉर्ड ते 2 साल तजर्बे वाले ड्राइवर दी लोड़ है इन्हां कोल कैलगरी अल्बर्टा तो कैलिफोर्निया ते एरिजोना दे सिद्धे रन है इन्हां कोल ड्राई ते रीफर लोड भी है होम रिटर्न विद इन 5 डेज बाई वीकली ते चंगी तनखा दिंदे आ और हाँ सिंगल ते टीम्स दोनों नूं हायर करदे ने वधेरे जानकारी लई कॉल 403-404-9501 Dreamliner Express Company Calgary Alberta Canada Bathinda di Green City di apar safalta to baad hun pesh hai Kanhaiya's Green City ਜਿੱਥੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਖੁੱਲੀਆਂ ਸੜਕਾਂ ਹਰਾ ਭਰਾ ਵਾਤਾਵਰਣ ਬਿਜਲੀ ਦੀਆਂ ਅੰਡਰਗਰਾਊਂਡ ਤਾਰਾਂ ਅਤੇ ਖੂਬਸੂਰਤ ਫੁੱਲ ਪੌਦੇ ਲੈਂਡਸਕੇਪਿੰਗ ਅਤੇ ਨਿਰਮਾਣ ਕਾਰਜ ਚੱਲ ਰਹੇ ਨੇ ਤੇਜ਼ੀ ਨਾਲ ਇਸ ਤੋਂ ਪਹਿਲਾਂ ਕਿ ਸਾਰੇ ਪਲਾਟ ਬੁੱਕ ਹੋ ਜਾਣ ਸੰਪਰਕ ਕਰੋ 855-600-2064 ਅਤੇ 85560-2071 ट्रकिंग वाले वीरो ध्यान नाल सुनो ट्रक जिद्दां दा भी चलाउंदे हो मैनुअल जां ऑटोमैटिक क्विक ट्रक ल्यूब चेते आही ना रखियो ट्रक दी बढ़िया सर्विस लई क्विक ट्रक ल्यूब लो जी तीजी लोकेशन भी खोलती है एग्जिट 579 फ्रॉम हाईवे 401 इन नापनी आहो जी कोई अपॉइंटमेंट नहीं ड्राइव थ्रू फैसिलिटी एग्जिट 579 फ्रॉम हाईवे 401 इन नापनी क्विक ट्रक ल्यूब द वन स्टॉप शॉप 519-622-0660 जां quicktrucklube.com QTL बिकॉज़ वी केयर JB Truck Repair, Yuba City, Certified Cummins, Detroit Freightliner, Western Star, Volvo, Caterpillar, ate Series 60 Engines, International ate Automatic Transmissions, 5 Saal da Freightline Dealership da Experience, A Engine, Truck, Trailer, AC, Electrical, DPF, DEF Repair karde han, Transmission, Rear End, Brakes, Oil Change kardende han, Certified 90-Day DOT Inspection, ate Certified Annual Federal DOT Inspection, ਐਕਸ਼ਨ ਕਰਦੇ ਹਨ 100 ਮਾਈਲ ਦੇ ਰੇਡੀਅਸ ਵਿੱਚ ਰੋਡ ਅਸਿਸਟੈਂਸ 24/7 ਨਵੇਂ ਕਸਟਮਰਸ ਲਈ 10% ਡਿਸਕਾਊਂਟ ਹਫਤੇ ਦੇ 7 ਦਿਨ ਸਵੇਰ 7 ਤੋਂ ਸ਼ਾਮੀ 7 ਵਜੇ ਤੱਕ ਖੁੱਲੇ ਰਹਿੰਦੇ ਹਨ ਹੋਰ ਜਾਣਕਾਰੀ ਲਈ ਕਾਲ ਜਗਰੂਪ ਬੋਇਲ 916-696-0634 ਜਾਂ ਜਗਰਾਜ ਬਲ 530-339-15 ਐਡਰੈਸ 3894 ਰੇਲ ਰੋਡ ਐਵਨਿਊ ਯੂਬਾ ਸਿਟੀ ਇੱਥੇ ਹੁਣ ਟਰੱਕਾਂ ਦੇ ਯੂਜ਼ਡ ਤੇ ਬ੍ਰਾਂਡ ਨਿਊ ਟਾਇਰ ਵੀ ਮਿਲਦੇ ਹਨ ਜਸੀ ਆ ਕੀ ਅਸੀਂ ਪਹੁੰਚ ਵੀ ਗਏ ਤੁਸੀਂ ਹਲੇ ਤਿਆਰ ਨਹੀਂ ਹੋਏ ਜਾਣਾ ਨਹੀਂ ਜਸਮੀਤ ਹੋਰਾਂ ਦੀ ਪਾਰਟੀ 'ਚ ਤਿਆਰ ਕੀ ਹੋਵਾਂ ਪ੍ਰੀਤ ਦੇ ਪਾਪਾ ਤਾਂ ਆਏ ਨਹੀਂ ਕਿਉਂ ਕੀ ਹੋ ਗਿਆ ਹੋਣਾ ਕੀ ਆ ਉਹਨਾਂ ਨੂੰ ਤਾਂ ਆਪਣੇ ਪਿਆਰੇ ਟਰੱਕ ਦੀਆਂ ਸਮੱਸਿਆਵਾਂ ਤੋਂ ਹੀ ਵੇਲ ਨਹੀਂ ਮਿਲਦੀ ਘਰੇ ਤਾਂ ਆਉਣਾ ਨਹੀਂ ਜਦੋਂ ਦੇਖੋ ਖਰਾਬ ਹੀ ਰਹਿੰਦਾ ਅਕਾਲ ਟਰੱਕ ਐਂਡ ਟ੍ਰੇਲਰ ਕੈਨੇਡਾ ਵਾਲਿਆਂ ਦਾ ਨਹੀਂ ਪਤਾ ਹੋਣਾ ਉਹਨੂੰ ਤਾਂ ਹੀ ਇੰਨਾ ਟਾਈਮ ਵੇਸਟ ਕਰਦਾ ਉਹਨੂੰ ਅੱਜ ਹੀ ਕਹਿ ਕਿ ਅਕਾਲ ਟਰੱਕ ਤੇ ਟ੍ਰੇਲਰ ਵਾਲਿਆਂ ਦੇ ਜਾ ਤੇ ਆਪਣੇ ਟਰੱਕ ਨੂੰ 9x9 ਬਣਾ जी हाँ अकाल ट्रक एंड ट्रेलर सेंटर विनिपेग कैनेडा जेडे हर तरह दी मेजर ते माइनर ट्रक एंड ट्रेलर रिपेयर कर दे हैं डीओटी सेफ्टी इंस्पेक्शंस कर दे हैं ए हर तरह दी ब्रेका दे काम तो लेके सस्पेंशन टायर इंस्टॉलेशन इलेक्ट्रिक एंड डायग्नोस रीबिल्ड ट्रांसमिशन डिफरेंशियल ते क्लच जॉब्स ऑयल चेंज हर एक काम बड़ी तसल्ली नाल करदे हैं जी ए MPI अप्रूव्ड ने और हाँ ए सीजनल सर्विसेज भी प्रोवाइड करदे हैं 24 घंटे 7 दिन दी सर्विसेज लई ते वधेरे जानकारी लई कॉल करो 204-409-2000 या फिर कॉल करो 204-777-0460
ਬੇਕਰਸਫੀਲਡ ਵਿਖੇ ਯੂਨੀਅਨ ਅਤੇ ਪਲਾਂਸ ਰੋਡ ਦੇ ਕਾਰਨਰ ਤੇ ਖੁੱਲ ਗਿਆ ਨਵਾਂ ਟਰੱਕ ਸਟਾਪ ਯੂਨੀਅਨ ਵਿਲੇਜ, ਜਿੱਥੇ ਮਿਲਦਾ ਹੈ ਵਧੀਆ ਗੈਸ ਅਤੇ ਬਿਨਾਂ ਬਾਇਓ ਡੀਜ਼ਲ ਦੇ ਵਧੀਆ ਤੇ ਸਸਤਾ ਡੀਜ਼ਲ, ਹਰ ਤਰ੍ਹਾਂ ਦੀ ਗਰੋਸਰੀ, ਚਾਈਨੀਜ਼ ਅਤੇ ਇੰਡੀਅਨ ਰੈਸਟੋਰੈਂਟ, ਜਿੱਥੇ ਮਿਲੇਗਾ ਵਧੀਆ ਖਾਣਾ, ਦੋ ਪਰੌਂਠੇ ਸਿਰਫ 499 ਚ, ਟਰੱਕ ਡਰਾਈਵਰ ਵੀਰਾਂ ਲਈ ਟੂ ਗੋ ਅਤੇ ਬੈਠ ਕੇ ਖਾਣ ਲਈ ਵਧੀਆ ਜਗ੍ਹਾ, ਨਵੇਂ ਅਤੇ ਪੁਰਾਣੇ ਟਾਇਰਾਂ ਲਈ ਅਤੇ ਟਰੱਕਾਂ ਦੀ ਮਾਈਨਰ ਰਿਪੇਅਰ ਲਈ ਅੱਜ ਹੀ ਕਾਲ ਕਰੋ ਸੁਖੀ ਘੁੰਮਣ 6615 8858 8185 8858 88 88 एड्रेस 2201 साउथ यूनियन एवेन्यू बेकर्सफील्ड कैलिफोर्निया 93307 यूनियन विलेज। प्रोग्राम शमादान दे विच तुहाडा मुड़ तों स्वागत है जी। तुसी इस वक्त बठिंडा स्टूडियो तो साडे नाल लाइव जुड़े हुए हो। अज दा इह प्रोग्राम तुहाडे तक पहुंचाया जी प्राइम प्रॉपर्टीज एंड रियल एस्टेट एयरपोर्ट रोड एरो सिटी मोहाली वालों। जेकर तुसीं किसी प्रकार का भी कमर्शियल रेजिडेंशियल इंडस्ट्रियल प्लॉट लेना चाहते हो या ग्रंटिड रिटर्न लेना चाहते हो या होर मुनाफा ये कमाना चाहते हो संपर्क कर लो एक बार 8936000000 या फिर 9855400009 ते प्राइम प्रॉपर्टीज एंड रियल स्टेट। सो मेरे नाल डॉक्टर शिंदर कौर जी इस वक्त जुड़ गए ने। डॉक्टर साहब सत श्री अकाल जी। सत श्री अकाल ते तुहाडे राही सारे सुनन वाले नु निक्की फतेह। बिल्कुल जी गुरफतेह जी सारयां नु प्रमाण होवे। ते भैन जी आपां कई वारी गल्लां करदे आ, बंदा कहिंदा खाण पीण दीआं चीज़ां जिहड़ीआं ने उह जिगर जां पेट इहो जिहीआं चीज़ां ते असर करदीआं ने, डाइजेस्टिव सिस्टम ते असर करदीआं ने, पर कहिंदे ਇਹੋ ਜਿਹੇ ਖਾਣੇ ਵੀ ਨੇ ਜੋ ਅੱਖਾਂ ਨੂੰ ਵੀ ਇਫੈਕਟ ਕਰਦੇ ਨੇ, ਕੁਛ ਚੰਗਾ ਬਣਾਉਂਦੇ ਨੇ ਤੇ ਕੁਛ ਖਤਰਨਾਕ ਵੀ ਹੁੰਦੇ ਨੇ। ਜੀ ਬਿਲਕੁਲ, ਦੇਖੋ ਦੁਨੀਆ ਵਿੱਚ ਲਗਭਗ 25 ਕਰੋੜ ਲੋਕ ਨੇ ਜੋ ਅੱਖਾਂ ਦੀ ਘੱਟ ਜਾਂ ਬਿਲਕੁਲ ਰੋਸ਼ਨੀ ਤੋਂ ਯਾਨੀ ਬਗੈਰ ਜੋ ਇਸ ਵੇਲੇ ਨੁਕਸਾਂ ਨਾਲ ਜੂਝ ਰਹੇ ਨੇ। ਇਹਨਾਂ ਵਿੱਚ ਨਾੜੀਆਂ ਦੀ ਸਿਹਤ ਜੇ ਖਰਾਬ ਹੋਵੇ ਤਾਂ ਕਹਿੰਦੇ ਨੇ ਅੱਖਾਂ ਦਿਲ ਦਾ ਤੁਹਾਨੂੰ ਹਾਲ ਸੁਣਾ ਦਿੰਦੀਆਂ ਨੇ। ਉਹਦਾ ਮਤਲਬ ਇਹ ਹੁੰਦਾ ਜੇ ਅੱਖਾਂ ਦੀਆਂ ਨਾੜੀਆਂ ਭੀੜੀਆਂ ਨੇ ਤਾਂ ਦਿਲ ਦੀਆਂ ਵੀ ਨਾੜੀਆਂ ਦਾ ਉਹ ਹਾਲ ਹੋ ਚੁੱਕਿਆ ਜੇ ਤਾਂ ਸਮਝੋ ਕਿਸੇ ਵੀ ਵੇਲੇ ਧੜਕਣ ਵੀ ਤੁਹਾਡੀ ਰੁਕ ਸਕਦੀ ਜੇ। ਸੋ ਇਹ ਸਾਰੀ ਖੁਰਾਕ ਦੇ ਉੱਤੇ ਬਹੁਤ ਵੱਡਾ ਇਹ ਆਧਾਰਿਤ ਜੇ ਦੇ ਉੱਤੇ ਕਿ ਉਹ ਸਰੀਰ ਨੂੰ ਤੰਦਰੁਸਤ ਬਣਾ ਸਕਦੀ ਹੈ ਤੇ ਦੂਜੇ ਪਾਸੇ ਨਾਸ ਵੀ ਸਰੀਰ ਦਾ ਮਾਰ ਸਕਦੀ ਹੈ। ਤੇ ਤਾਂ ਇੰਨੇ ਖਤਰਨਾਕ ਹੁੰਦੇ ਨੇ ਭਾਜੀ ਕਿ ਜਿਹੜੇ ਸ਼ੁਰੂਆਤ ਹੀ ਹੁਣ ਤਾਂ ਜਿਵੇਂ ਮੈਂ ਪੜ੍ਹ ਵੀ ਰਹੀ ਸਾਂ ਅੱਜ ਸਵੇਰੇ ਨਵੇਂ ਹੀ ਜੋ 2021 ਜਨਵਰੀ ਦਾ ਨਵਾਂ ਛਪਿਆ ਕਿ ਕੁਝ ਤਾਂ ਅਜਿਹੇ ਖਾਣੇ ਨੇ ਜਿਹੜੇ ਸਾਬਤ ਹੀ ਹੋ ਚੁੱਕੇ ਨੇ ਕਿ ਇਹ ਕੈਂਸਰ ਦੀ ਸ਼ੁਰੂਆਤ ਇਹਨਾਂ ਨਾਲ ਹੋ ਜਾਂਦੀ ਜੇ। ਤੇ ਹਾਲ ਇਹ ਹੈ ਕਿ ਖੁਰਾਕ ਜੋ ਕਿ ਪਹਿਲੇ ਸਾਲ ਯਾਨੀ ਆਪਣੀ ਜ਼ਿੰਦਗੀ ਦਾ ਪਹਿਲਾ ਸਾਲ ਉਦੋਂ ਤੋਂ ਹੀ ਇਹ ਅਸਰ ਮਾੜੇ ਸ਼ੁਰੂ ਹੋ ਜਾਂਦੇ ਨੇ। ਵੱਡੇ ਹੋ ਕੇ ਥੋੜਾ ਤੁਹਾਨੂੰ ਹਾਰਟ ਅਟੈਕ ਦੇ ਸਕਦੇ ਨੇ, ਨਜ਼ਰ ਜਾ ਸਕਦੀ ਹੈ, ਡਾਇਬਟੀਜ਼ ਦੇ ਸਕਦੇ ਨੇ, ਜੋੜਾਂ ਦੀਆਂ ਦਰਦਾਂ, ਅਲਰਜੀਜ਼ ਯਾਨੀ ਛੇਤੀ ਮੌਤ ਦੇ ਮੂੰਹ ਵਿੱਚ ਪਾ ਦਿੰਦੇ ਨੇ ਸਿਰਫ ਆਪਣੀ ਜ਼ਿੰਦਗੀ ਦੇ ਪਹਿਲੇ ਸਾਲ ਵਿੱਚ ਵੀ ਜੇ ਠੀਕ ਨਾ ਖਾਧਾ ਜਾ ਰਿਹਾ ਹੋਵੇ। ਸੋ ਆਪਾਂ ਅੱਜ ਗੱਲ ਕਰਾਂਗੇ ਕਿਉਂਕਿ ਸਮਾਂ ਸੀਮਤ ਹੁੰਦਾ, ਸਿਰਫ ਅੱਖਾਂ ਲਈ ਜੋ ਖਾਣੇ ਖਤਰਨਾਕ ਸਾਬਤ ਹੋ ਚੁੱਕੇ ਨੇ। ਇਹ ਇੱਕ ਨਹੀਂ ਦੋ ਨਹੀਂ 50 ਖੋਜਾਂ ਹੋਈਆਂ ਨੇ ਤੇ 50 ਦੇ 50 ਵਿੱਚ ਸਾਬਤ ਹੋਏ ਨੇ ਮਾੜੇ ਨੇ। ਦੇਖੋ ਹਰ ਸਰੀਰ ਵੱਖ ਹੁੰਦਾ ਜੇ, ਕੋਈ ਗਰੰਟੀ ਸਰੀਰ ਵਿੱਚ ਨਹੀਂ ਹੁੰਦੀ ਕਿ ਮੈਂ ਅੱਜ ਸੁਣਾ ਰਹੀ ਹਾਂ ਕੱਲ ਮੈਂ ਹੀ ਨਾ ਰਵਾਂ। ਜਾਂ ਕੋਈ ਜਿਹੜਾ ਅੱਜ ਆਪਣੇ ਆਪ ਨੂੰ ਨੋਰਮਲ ਸਮਝਦਾ, ਜੋ ਕਿ ਅੱਜ ਵੀ ਇੱਕ ਡਾਕਟਰ ਦੀ ਮੌਤ ਜੋ ਹੋਈ ਹੈ, ਦੇਖੋ ਚੰਗੇ ਭਲੇ ਕਦੇ ਕੋਈ ਨਾ ਖੰਘ ਨਾ ਜ਼ੁਕਾਮ ਨਾ ਕੋਈ ਕਿਸੇ ਕਿਸਮ ਦੀ ਬਿਮਾਰੀ ਨਹੀਂ, ਤਾਂ 6 ਮਹੀਨੇ ਪਹਿਲਾਂ ਹੀ ਪਤਾ ਲੱਗਿਆ ਕਿ ਆਲਰੇਡੀ ਦਿਮਾਗ 'ਚ ਫੈਲਿਆ ਕੈਂਸਰ, ਉਹ ਵੀ ਇੱਕ ਦਿਨ ਦੇ ਸਿਰ ਪੀੜ ਨਾਲ। ਯਾਨੀ ਸਾਡੇ ਸਰੀਰ ਅੰਦਰ ਕੀ ਕੁਛ ਭਰਿਆ ਪਿਆ ਸਾਨੂੰ ਪਤਾ ਹੀ ਨਹੀਂ ਕੱਲ ਨੂੰ ਕਿਹੜਾ ਬੰਬ ਫਟ ਜਾਣਾ। ਸੋ ਉਸੇ ਲਈ ਜ਼ਰੂਰੀ ਜੇ ਕਿ ਆਪਾਂ ਕੁਝ ਖੁਰਾਕਾਂ ਜਿਹਨਾਂ ਲਈ ਅਸੀਂ ਅੱਜ ਦੇ ਦਿਨ ਸਮਝਦੇ ਹਾਂ ਅਸੀਂ ਬਿਲਕੁਲ ਸਿਹਤਮੰਦ ਆ, ਇਹਦੇ ਨਾਲ ਹੋਣਾ ਹੀ ਕੀ ਹੈ, ਪਰ ਉਹ ਕੀ ਹੌਲੀ ਹੌਲੀ ਧੁਖਦਾ ਅੰਦਰ ਖਰਾਬ ਕਰਦਾ। ਸੋ ਉਹਨਾਂ ਤੇ ਮੈਂ ਸ਼ੁਰੂ ਕਰਨਾ ਚਾਹੁੰਦੀ ਹਾਂ। ਸਭ ਤੋਂ ਪਹਿਲੀ ਤੇ ਬਹੁਤ ਆਮ ਵਰਤੀ ਜਾਣ ਵਾਲੀ ਜੋ ਨੁਕਸਾਨ ਕਰਦੀ ਜੇ ਉਹ ਜੇ ਬ੍ਰੈਡ, ਮੈਨੂੰ
ਦਾ ਕੋਈ ਵਿਰਲਾ ਘਰ ਹੋਣਾ ਜਿੱਥੇ ਨਾ ਦਿਸਦੀ ਹੋਵੇ। ਹਰ ਜਣਾ ਆਪਣੇ ਬੱਚਿਆਂ ਨੂੰ ਮਾਵਾਂ ਵੀ ਲਾਡ ਨਾਲ ਬ੍ਰੈਡ ਕਿਸੇ ਨਾ ਕਿਸੇ ਤਰੀਕੇ ਰੋਜ਼ ਲਾ ਕੇ ਭੇਜਦੀਆਂ ਹੀ ਨੇ। ਸੋ ਇਹ ਬ੍ਰੈਡ ਤੇ ਪਾਸਤਾ ਇਹਨਾਂ ਵਿੱਚ ਸਾਦਾ ਕਾਰਬੋਹਾਈਡਰੇਟ ਹੁੰਦਾ ਜੇ ਕੰਪਲੈਕਸ ਨਹੀਂ ਹੁੰਦਾ। ਸੋ ਇਹਦੀ ਰੈਗੂਲਰ ਵਰਤੋਂ ਨਾਲ ਮੈਕੂਲਰ ਡੀਜਨਰੇਸ਼ਨ ਜੋ ਕਿ ਅੱਖਾਂ ਦੀ ਨਜ਼ਰ ਜਾ ਸਕਦੀ ਹੈ ਇਹ ਇਹਦੇ ਨਾਲ ਹੋ ਜਾਂਦੀ। ਜੇ ਕਈ ਗੁਣਾ ਖਤਰਾ ਵੱਧ ਜਾਂਦਾ, ਪਰ ਮੈਂ ਦੱਸ ਦਿਆਂ ਕਿ ਹਰ ਸਰੀਰ ਬਿਲਕੁਲ ਏਜ਼ ਇਕੁਅਲ ਟੂ ਬੀ ਵਾਲਾ ਸਿਸਟਮ ਨਹੀਂ ਹੁੰਦਾ। ਇਹ ਹਰ ਸਰੀਰ ਦਾ ਆਪੋ ਆਪਣਾ ਵੱਖਰਾ ਹੈ। ਕੋਈ ਇੱਕ ਪੈਗ ਨਾਲ ਯਾਨੀ ਰੁੜ ਜਾਂਦਾ ਤੇ ਕੋਈ ਬੋਤਲ ਪੀ ਕੇ ਕਹਿੰਦਾ ਦੇਖੋ ਮੈਂ ਹਿੱਲਿਆ ਵੀ ਨਹੀਂ। ਇਸੇ ਤਰ੍ਹਾਂ ਹਰ ਸਰੀਰ ਦਾ ਕੁਦਰਤ ਨੇ ਵੱਖ ਮੈਕਨਿਜ਼ਮ ਬਣਾਇਆ ਹੁੰਦਾ ਦੂਜੇ ਤੋਂ ਕਿ ਇੱਕੋ ਹੀ ਚੀਜ਼ ਦੋ ਜਣੇ ਬੈਠ ਕੇ ਖਾ ਰਹੇ ਨੇ, ਇੱਕ ਦਾ ਨਾਸ ਵੱਜ ਸਕਦਾ ਜਿਗਰ ਦਾ, ਦੂਜੇ ਨੂੰ ਹੋ ਸਕਦਾ ਕੁਛ ਵੀ ਨਾ ਹੋਵੇ। ਸੋ ਇਸ ਤਰ੍ਹਾਂ ਦੇ ਅਸੀਂ ਜੋ ਸਟੱਡੀਜ਼ ਹੁੰਦੀਆਂ ਨੇ ਉਹ ਸ਼ੋਅ ਕਰਦੀਆਂ ਨੇ ਕਿ ਜਦੋਂ 60% ਤੋਂ ਵੱਧ ਨੂੰ ਇਹ ਮਾੜੇ ਅਸਰ ਦਿਸ ਰਹੇ ਹੋਣ ਤਾਂ ਅਸੀਂ ਉਹਨੂੰ ਗਿਣਦੇ ਹਾਂ ਕਿ ਇਹ ਖਰਾਬ ਹੀ ਕਰੇਗਾ। ਬ੍ਰੈਡ ਤੇ ਪਾਸਤਾ ਜਿਵੇਂ ਮੈਂ ਦੱਸਿਆ ਮੈਕੂਲਰ ਡੀਜਨਰੇਸ਼ਨ, ਉਹਦੇ ਅੱਖ ਅੰਦਰ ਦੀ ਪਰਤ ਸੁੱਕ ਜਾਂਦੀ ਹੈ ਜਿਸ ਨਾਲ ਨਜ਼ਰ ਚਲੀ ਜਾਂਦੀ ਹੈ, ਕਿਉਂਕਿ ਇਹ ਸਾਦੇ ਕਾਰਬੋਹਾਈਡਰੇਟ ਦਰਅਸਲ ਸਰੀਰ ਝਟਪਟ ਹਜ਼ਮ ਕਰ ਲੈਂਦਾ ਜਿਸ ਨਾਲ ਸਰੀਰ ਅੰਦਰ ਸ਼ੱਕਰ ਦੀ ਮਾਤਰਾ ਤੁਰੰਤ ਵੱਧ ਜਾਂਦੀ ਹੈ। ਸੋ ਜੇ ਆਪਾਂ ਦੇਣਾ ਹੀ ਹੈ ਬੱਚੇ ਨੂੰ ਜਾਂ ਬਹੁਤ ਸ਼ੌਕ ਹੈ ਹਟ ਹੀ ਨਹੀਂ ਸਕਦੇ ਤਾਂ ਹਫਤੇ ਵਿੱਚ ਕਿਸੇ ਵੀ ਹਾਲ ਵਿੱਚ ਦੋ ਵਾਰ ਤੋਂ ਵੱਧ ਨਹੀਂ ਲੈਣੀ ਚਾਹੀਦੀ ਜੀ। ਤੇ ਬਾਕੀ ਦਿਨ ਜੇ ਛਾਣ ਬੂਰੇ ਵਾਲਾ ਆਟਾ ਵਰਤ ਲਿਆ ਜਾਵੇ ਤਾਂ ਇਹਦੇ ਮਾੜੇ ਅਸਰਾਂ ਤੋਂ ਅਸੀਂ ਬਚ ਸਕਦੇ ਹਾਂ। ਫਿਰ ਹੈਗਾ ਜੇ ਜਿਹੜਾ ਹੌਟ ਡੋਗਸ, ਡੱਬਾ ਬੰਦ ਮੀਟ ਜਾਂ ਪ੍ਰੋਸੈਸਡ ਖਾਣੇ, ਅੱਜ ਕੱਲ੍ਹ ਅੱਗੇ ਇਹ ਹੁੰਦੇ ਹੀ ਨਹੀਂ ਸੀ ਪਰ ਹੁਣ ਤਾਂ ਬੱਚਿਆਂ ਦੀ ਖੁਰਾਕ ਵਿੱਚ ਜੇ ਰੱਤੇ ਮਾਸਾ ਵੀ ਕੋਈ ਟੱਬਰ ਅਫੋਰਡ ਕਰ ਸਕਣ ਵਾਲਾ ਹੈ ਤਾਂ ਇਹ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕੇ ਨੇ ਜੀ। ਪ੍ਰੋਸੈਸਡ ਚੀਜ਼ ਹੋਵੇ ਜਾਂ ਕੋਈ, ਤੁਸੀਂ ਦੇਖ ਰਹੇ ਹੋ ਕਿ ਅੱਜ ਕੱਲ ਤਾਂ ਪ੍ਰੀ ਪ੍ਰਿਪੇਅਰਡ ਖਾਣੇ ਇੰਨੇ ਨੇ ਵੀ ਤੁਸੀਂ ਹੀਟ ਕਰੋ ਤੇ ਖਾ ਲਓ। ਸੋ ਉਹਨਾਂ ਵਿੱਚ ਐਕਚੁਅਲੀ ਲੂਣ ਵੱਧ ਪਾਇਆ ਹੁੰਦਾ ਜੋ ਕਿ ਇਹਨੂੰ ਪ੍ਰਿਜ਼ਰਵ ਕਰਨ ਵਿੱਚ ਮਦਦ ਕਰਦਾ, ਤੇ ਉਹੀ ਜੇ ਜੋ ਹੌਲੀ ਹੌਲੀ ਸਮਾਂ ਪਾ ਕੇ ਸਾਡੇ ਅੰਦਰ ਬਲੱਡ ਪ੍ਰੈਸ਼ਰ ਵਾਧਾ ਕਰਦਾ ਜੇ, ਕਿਡਨੀ ਤੇ ਹੱਲਾ ਬੋਲਦਾ ਜੇ, ਤੇ ਅੱਖਾਂ ਦਾ ਨੁਕਸਾਨ ਕਰਦਾ, ਦਿਲ ਦਾ ਵੀ ਨੁਕਸਾਨ ਕਰਦਾ। ਸੋ ਵਧੇ ਹੋਏ ਬਲੱਡ ਪ੍ਰੈਸ਼ਰ ਨਾਲ ਅੱਖਾਂ ਦੀ ਪਰਤ ਤੇ ਬਹੁਤ ਤਗੜਾ ਨੁਕਸਾਨ ਹੁੰਦਾ ਜੇ, ਰੈਟਿਨਾ ਘੱਟ ਵੀ ਉਹਦੇ ਨਾਲ ਇੰਜਰ ਹੋ ਸਕਦਾ ਜੇ, ਨਜ਼ਰ ਘੱਟ ਸਕਦੀ ਹੈ, ਅੱਖ ਵੱਲ ਜਾਂਦੀ ਨਸ ਇਕਦਮ ਬੰਦ ਹੋ ਸਕਦੀ ਹੈ। ਸੋ ਇਹ ਖਤਰਨਾਕ ਹੋ ਸਕਦੇ ਨੇ। ਫਿਰ ਹੁੰਦਾ ਜੇ ਡੀਪ ਫਰਾਈਡ ਖਾਣਾ, ਜੋ ਜਿਵੇਂ ਡੀਪ ਫਰਾਈਡ ਤੁਸੀਂ ਆਮ ਹੀ ਆਲੂ, ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਨਾ ਖਾਧੇ ਹੋਣ। ਤੁਸੀਂ ਭਾਵੇਂ ਉਹ ਕਿਸੇ ਵੀ ਯਾਨੀ ਫਾਸਟ ਫੂਡ ਤੇ ਜਾਓਗੇ ਤਾਂ ਤੁਹਾਨੂੰ ਡੀਪ ਫਰਾਈਡ ਆਲੂ ਮਿਲ ਹੀ ਜਾਂਦੇ ਨੇ। ਸੋ ਉਹ ਜਿਹੜੇ ਇਸ ਤੋਂ ਇਲਾਵਾ ਜਿਹੜੇ ਬਾਜ਼ਾਰੀ ਇੱਕੋ ਹੀ ਚੀਜ਼ ਚੋਂ ਵਾਰ ਵਾਰ ਉਹੀ ਤੇਲ ਜਦੋਂ ਵਰਤਿਆ ਜਾਂਦਾ ਟਰਾਂਸ ਫੈਟ ਵਿੱਚ ਕਨਵਰਟ ਹੋ ਜਾਂਦਾ, ਜੋ ਕਿ ਬਲੱਡ ਪ੍ਰੈਸ਼ਰ, ਸ਼ੱਕਰ ਰੋਗ, ਦਿਲ ਦੇ ਰੋਗ, ਪਾਸਾ ਮਾਰੇ ਜਾਣ ਦਾ ਖਤਰਾ, ਤੇ ਉਹਦੇ ਜਿਹੜੇ ਫ੍ਰੀ ਰੈਡੀਕਲਸ ਨਿਕਲਦੇ ਨੇ ਸਰੀਰ ਅੰਦਰ, ਉਹ ਸਾਡੀ ਅੱਖਾਂ ਦੀ ਨਜ਼ਰ ਜਿਹੜੀ ਉਹ ਵੀ ਖਤਮ ਕਰ ਦਿੰਦੇ ਨੇ। ਸੋ ਜੇ ਇਹ ਚੀਜ਼ ਤੁਸੀਂ ਖਾ ਰਹੇ ਹੋ ਹਫਤੇ ਚ, ਇਹ ਵੀ ਦੋ ਵਾਰ ਤੋਂ ਵੱਧ ਨਾ ਖਾਓ, ਤੇ ਬਾਕੀ ਦਿਨਾਂ ਵਿੱਚ ਰੱਜ ਕੇ ਫਲ ਸਬਜ਼ੀਆਂ ਖਾਧੀਆਂ ਜਾਣ ਤਾਂ ਇਹਨਾਂ ਦੇ ਮਾੜੇ ਅਸਰਾਂ ਤੋਂ ਵੀ ਬਚ ਸਕਦੇ ਹਾਂ ਜੀ। ਜਿੱਥੋਂ ਤੱਕ ਤੇਲ ਦਾ, ਹੁਣ ਮੈਂ ਜ਼ਰੂਰ, ਕਿਉਂਕਿ ਹਰ ਘਰ ਵਿੱਚ ਤੇਲ ਦੀ ਵਰਤੋਂ ਹੈ, ਇਸ ਤੋਂ ਪਹਿਲਾਂ ਕਿ ਭਾਜੀ ਮੈਂ ਇਹ ਸਾਰੀ ਗੱਲ ਜਿਹੜੇ ਵੀ ਸੁਣਨ ਵਾਲੇ ਵੀਰਾਂ ਭੈਣਾਂ ਨੂੰ ਦੱਸ ਦਿਆਂ ਕਿ ਮੈਂ ਸਿੰਪਲ ਤੇ ਪਿਓਰ ਰਿਸਰਚ ਬੇਸਡ ਗੱਲ ਕਰ ਰਹੀ ਹਾਂ, ਕੋਈ ਆਪਣੇ ਕੋਲੋਂ ਬਣਾ ਕੇ ਨਹੀਂ। ਖੋਜ ਅੱਜ ਤੋਂ 10 ਸਾਲ ਬਾਅਦ ਕੁਝ ਹੋਰ ਦੱਸਦੀ ਹੈ ਤਾਂ ਮੈਂ ਉਹਦੇ ਬਾਰੇ ਨਹੀਂ ਕਹਿ ਸਕਦੀ, ਪਰ ਅੱਜ ਤੱਕ ਦੀਆਂ ਜਿੰਨੀਆਂ ਖੋਜਾਂ ਉੱਤੇ ਆਧਾਰਿਤ ਗੱਲ ਹੈ ਸਿਰਫ ਉਹਨਿਆਂ ਦੀ ਗੱਲ ਕਰ ਰਹੀ ਹਾਂ ਕਿ ਜੋ ਹੁਣ ਤੱਕ ਅੱਖਾਂ ਲਈ ਜੋ ਸਾਬਤ ਹੋਏ ਨੇ ਤੱਥ ਉਹ ਨੇ ਕਿ ਸੋਇਆਬੀਨ ਦਾ ਤੇਲ, ਸੂਰਜਮੁਖੀ ਤੇਲ ਯਾਨੀ ਸਨਫਲਾਵਰ ਆਇਲ ਤੇ ਕੋਰਨ ਆਇਲ ਅੱਖਾਂ ਲਈ ਹਾਨੀਕਾਰਕ ਮੰਨੇ ਜਾ ਚੁੱਕੇ ਨੇ, ਇਹਨਾਂ ਤੇ ਹੋ ਚੁੱਕੀ। ਇਹ ਤੇਲ ਜੋ ਕਿ ਪਹਿਲਾਂ ਦਿਲ ਲਈ ਬੜੇ ਸਿਹਤਮੰਦ ਵਜੋਂ
ਮਹਿੰਗੇ ਵੀ ਵਿਕ ਰਹੇ ਨੇ, ਲਗਭਗ ਹਰ ਘਰ ਵਿੱਚ ਦਿਸ ਰਹੇ ਨੇ। ਇਹ ਅੱਖਾਂ ਦੇ ਲਈ ਖਾਸ ਤੌਰ ਤੇ ਇਹ ਮਾੜੇ ਸਾਬਤ ਹੋਏ ਨੇ। ਸੋ ਜਿਹੜੀ ਲੇਟੈਸਟ ਰਿਸਰਚ ਆ ਚੁੱਕੀ ਹੈ ਉਹਦੇ ਚ ਦੇਸੀ ਘਿਓ ਬਿਹਤਰੀਨ ਮੰਨਿਆ ਗਿਆ ਹੈ, ਇਹਨੂੰ ਲੋੜੋਂ ਵੱਧ ਨਹੀਂ ਖਾਣਾ ਚਾਹੀਦਾ। ਸੋ ਜਿਵੇਂ ਪੂਰੀ ਸਬਜ਼ੀ ਤੁਸੀਂ ਘਰ ਚ ਜੇ 4 ਜਾਂ 5 ਜਣਿਆਂ ਲਈ ਬਣਾਈ ਹੈ ਤਾਂ ਉਹਦੇ ਵਿੱਚ ਸਿਰਫ 1.5 ਕੁ ਚਮਚੇ ਤੋਂ ਉੱਪਰ ਨਹੀਂ ਘਿਓ ਤੜਕੇ ਲਈ ਜੋ ਦੇਸੀ ਘਿਓ ਤੁਸੀਂ ਵਰਤੋਗੇ ਉਹ ਤੁਹਾਡੇ ਦਿਲ ਲਈ ਵੀ, ਹਾਰਟ ਅਟੈਕਸ ਨੂੰ ਵੀ ਰੋਕਦਾ ਤੇ ਅੱਖਾਂ ਨੂੰ ਵੀ ਉਹਦੀ ਰੋਸ਼ਨੀ ਚ ਮਦਦ ਕਰਦਾ ਬਰਕਰਾਰ ਰੱਖਣ ਲਈ। ਜਿੱਥੋਂ ਤੱਕ ਮਾਰਗਰੀਨ ਜੋ ਕਿ ਅੱਜ ਕੱਲ ਕਾਫੀ ਬਾਜ਼ਾਰ ਵਿੱਚ ਮਿਲਦੀ ਜੇ, ਜੋ ਕਿ ਤੁਸੀਂ ਮੱਖਣ ਦੀ ਥਾਂ ਤੇ ਅੱਜ ਕੱਲ ਵਰਤੀ ਜਾ ਰਹੀ ਹੈ, ਬਿਲਕੁਲ ਬੜੀ ਕੀ ਚੀਜ਼ ਹੈ ਜੀ। ਵੈਸੇ ਤਾਂ ਹੁੰਦੀ ਤਾਂ 10 ਰੁਪਈਆਂ ਦੀ ਟਿੱਕੀ ਹੈ, ਲਾਉਂਦੇ 70 ਰੁਪਈਆਂ ਦੀ ਟਿੱਕੀ ਹੈ, ਹਰੇਕ ਨੂੰ ਇਹੀ ਚੀਜ਼ ਹੀ ਦਿੰਦੇ ਨੇ, ਕਹਿੰਦੇ ਜੀ ਬਟਰ, ਇਹ ਬਟਰ ਅੱਜ ਕੱਲ ਇਹੀ ਵਰਤਦੇ ਆ, ਅਸਲ ਬਟਰ ਨਹੀਂ ਦਿੰਦੇ, ਡੁਪਲੀਕੇਟ ਬਟਰ ਹੈ ਮੈਨੂੰ ਲੱਗਦਾ। ਬਿਲਕੁਲ, ਇਹਦੇ ਚ ਦੇਖੋ ਟਰਾਂਸ ਫੈਟ ਪਾਇਆ ਹੁੰਦਾ ਜੇ। ਸੋ ਇਹ ਮਾਰਗਰੀਨ ਜੋ ਟਰਾਂਸ ਫੈਟ ਨਾਲ ਭਰਪੂਰ ਹੈ, ਇਹ ਅੱਖਾਂ ਵੱਲ ਜਾਂਦੀਆਂ ਨਸਾਂ ਵਿੱਚ ਜੰਮ ਕੇ ਭੀੜੀਆਂ ਕਰ ਦਿੰਦੀ ਹੈ, ਦਿਲ ਦੀਆਂ ਨਾੜੀਆਂ ਅੰਦਰ ਵੀ ਜੰਮਦੀ ਹੈ। ਸੋ ਜਿੰਨੀ ਇਹ ਮਾਰਗਰੀਨ ਜਾਂ ਨਿਊਟਰਲਾਈਟ ਵੱਧ ਜੰਮੀ ਜਾਂ ਸਖ਼ਤ ਹੋਵੇ ਓਨਾ ਟਰਾਂਸ ਫੈਟ ਉਸ ਚ ਵੱਧ ਹੁੰਦਾ, ਕਿਉਂਕਿ ਟਰਾਂਸ ਫੈਟ ਛੇਤੀ ਜੰਮ ਜਾਂਦਾ ਤੇ ਗਾੜੀ ਕਰ ਦਿੰਦਾ, ਸਰੀਰ ਦਾ ਨਾਸ ਵੱਜਦਾ। ਰੱਬ ਦਾ ਵਾਸਤਾ ਜੀ, ਇਹਨੂੰ ਛੱਡ ਕੇ ਆਪਣਾ ਤਾਜ਼ੇ ਘਰ ਦੇ ਵਿੱਚ ਜੋ ਮਲਾਈ ਉਤਰੀ ਹੈ ਉਹਦਾ ਮੱਖਣ ਬਣਾ ਕੇ ਵਰਤੋ। ਸਿਰਫ ਜੀਭ ਦੇ ਅਗਲੇ ਸਿਰੇ ਦੇ ਵਿੱਚ ਜਿੰਨਾ ਕਾ ਸਵਾਦ ਦੇ ਆਪਾਂ ਅੰਸ਼ ਲੈਣ ਦੇ ਚੱਕਰ ਦੇ ਵਿੱਚ ਸਾਰਾ ਆਪਣੀ ਜ਼ਿੰਦਗੀ ਛੋਟੀ ਕਰ ਲਈਏ, ਇਹ ਚੀਜ਼ ਠੀਕ ਨਹੀਂ ਹੈ। ਫਿਰ ਦੇਖੋ ਜਿਹੜੇ ਡੱਬਾ ਬੰਦ ਸੂਪ ਅੱਜ ਕੱਲ ਰੈਡੀਮੇਡ ਮਿਲ ਰਹੇ, ਫਿਰ ਟੋਮੈਟੋ ਸੌਸ ਵੀ, ਯਾਨੀ ਜਿਹੜੇ ਬਣੇ ਬਣਾਏ ਬਹੁਤ ਸਾਰੀਆਂ ਕੰਪਨੀਆਂ ਦੇ ਖਾਣੇ ਕਿ ਤੁਸੀਂ ਮਾਈਕ੍ਰੋਵੇਵ ਕਰੋ ਤੇ ਖਾ ਲਓ, ਇਹਨਾਂ ਸਾਰਿਆਂ ਵਿੱਚ ਜੇ ਤੁਸੀਂ ਧਿਆਨ ਕਰੋਗੇ ਲੂਣ ਤੇ ਪ੍ਰਿਜ਼ਰਵੇਟਿਵ ਆਮ ਚੀਜ਼ਾਂ ਨਾਲੋਂ 3 ਗੁਣਾ ਵੱਧ ਇਹਦੇ ਚ ਪਾਏ ਹੁੰਦੇ ਨੇ, ਤੇ ਬਹੁਤਿਆਂ ਵਿੱਚ ਧਿਆਨ ਕਰਿਓ ਬਾਹਰ ਲੇਬਲ ਵਿੱਚ ਸ਼ੂਗਰ ਲਿਖੀ ਹੁੰਦੀ ਜੇ, ਜੋ ਕਿ ਕਿਤੇ ਕਿਤੇ ਤਾਂ 20-40% ਤੱਕ ਭਰੀ ਹੋਈ ਜੇ। ਸੋ ਸੱਤਿਆ ਨਾਸ ਸਰੀਰ ਦਾ ਹੋ ਜਾਂਦਾ, ਜੋ ਕਿ ਸਾਡੀਆਂ ਮੇਰੀਆਂ ਭੈਣਾਂ ਜੋ ਕਿ ਮੇਰਾ ਖਿਆਲ ਹੈ ਫੁਲਕਿਆਂ ਦੇ ਵਿੱਚ ਸਬਜ਼ੀ ਪਾ ਕੇ ਤੇ ਉੱਤੇ ਸੌਸ ਦੀ ਪੂਰੀ ਲੇਅਰ ਬਣਾ ਕੇ ਦੇ ਦਿੰਦੀਆਂ ਬੱਚੇ ਨੂੰ, ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਹੋਣਾ ਕਿ ਅਸੀਂ ਇਹਦੇ ਨਾਲ ਬੱਚੇ ਦੀ ਉਮਰ 10 ਸਾਲ ਛੋਟੀ ਕਰ ਦਿਆਂਗੇ, ਕਿ ਜੇ ਬੱਚੇ ਨੇ ਜੀਣਾ ਸੀ 70 ਤੇ ਅਸੀਂ 60 ਕਰਤੀ ਹੈ, ਤੇ ਜੇ 100 ਜੀਣਾ ਸੀ ਤਾਂ ਖਰੇ 30 ਸਾਲ ਹੋਰ ਛੋਟੀ ਕਰ ਦਿਆਂਗੇ। ਕਿਉਂਕਿ ਤਾਜ਼ੇ ਖਾਣੇ ਦੇ ਵਿੱਚ ਦੇਖੋ, ਈਵਨ ਮੈਂ ਹੁਣ ਜ਼ਿਕਰ ਕਰਨ ਲੱਗੀ ਹਾਂ ਸਿਰਫ ਆਮ ਜਿਹੀ ਜੇ ਆਪਾਂ ਗੱਲ ਕਰੀਏ ਜੋ ਕਿ ਹਰ ਘਰ ਚ ਹੋਣੀ ਹੈ, ਇਲਾਇਚੀ ਤੱਕ ਦੇ ਲਈ ਖੋਜ ਮੈਂ ਵਿੱਚ ਜ਼ਿਕਰ ਕਰਦੇ ਹਾਂ ਕਿ ਸਿਰਫ ਇੱਕ ਇਲਾਇਚੀ ਦੇ ਨਾਲ ਜੋ ਕਿ ਮਾਵਾਂ ਨੂੰ ਦਿੱਤੀ ਗਈ ਸੀ ਪ੍ਰੈਗਨੈਂਟ ਲੇਡੀਜ਼ ਨੂੰ, ਉਹਨਾਂ ਦੇ ਦੁੱਧ ਦੇ ਅੰਸ਼ ਵਿੱਚ ਉਹਨਾਂ ਦੇ ਜੰਮਣ ਤੋਂ ਬਾਅਦ ਵੀ ਆਉਂਦੀ ਰਹੀ, ਤੇ ਜਿਹਨਾਂ ਮਾਵਾਂ ਨੂੰ 20% ਇਲਾਇਚੀ ਦਾ ਰੋਜ਼ ਜੂਸ ਪਿਆਇਆ ਸੂਪ ਪਿਆਇਆ ਗਿਆ ਸੀ ਇਕੱਲਾ ਪਾਣੀ ਚ ਉਬਾਲ ਕੇ, ਉਹਨਾਂ ਦੇ ਬੱਚਿਆਂ ਦੇ ਦਿਮਾਗ ਦਾ ਵਿਕਾਸ ਵੀ ਵੱਧ ਹੋਇਆ ਲੱਭਿਆ। ਯਾਨੀ ਕੁਦਰਤ ਨੇ ਬਾ ਕਮਾਲ ਚੀਜ਼ਾਂ ਸਾਨੂੰ ਦਿੱਤੀਆਂ, ਪਤਾ ਨਹੀਂ ਕਿਉਂ ਅਸੀਂ ਇਹ ਡੱਬਾ ਬੰਦ ਯਾਨੀ ਹਟਦੇ ਹੀ ਨਹੀਂ ਇਹ ਲੈਣ ਨੂੰ। ਸੋ ਕੋਸ਼ਿਸ਼ ਕੀਤੀ ਜਾਏ ਜਿਹੜੇ ਬੱਚਿਆਂ ਨੂੰ ਆਦਤ ਪੈ ਗਈ ਹੈ ਕਿ ਇਹ ਡੱਬਾ ਬੰਦ ਖਾਣਿਆਂ ਚ ਘਿਓ ਵੀ ਵੱਧ ਹੁੰਦਾ ਜੇ, ਲੂਣ ਵੀ ਵੱਧ ਹੁੰਦਾ ਜੇ। ਸੋ ਜੇ ਬਾਹਰੋਂ ਖਾਣਾ ਪੈ ਹੀ ਜਾਵੇ ਤਾਂ ਖਾਸ ਤੌਰ ਤੇ ਇੱਕ ਤਾਂ ਜੇ ਸਲਾਦ ਲੈਂਦੇ ਉਹਨਾਂ ਕੋਲ ਬਿਲਕੁਲ ਲੂਣ ਉੱਤੇ ਨਹੀਂ ਪਾਉਣਾ, ਤੇ ਜੇ ਤੁਸੀਂ ਆਪ ਲੈ ਵੀ ਰਹੇ ਹੋ ਕੋਈ ਸਬਜ਼ੀ ਜਾਂ ਦਾਲ ਜਾਂ ਜੋ ਵੀ ਤੁਸੀਂ ਨੋਨ ਵੈਜ ਬਾਹਰੋਂ ਲੈ ਰਹੇ ਹੋ, ਸਪੈਸੀਫਿਕ ਗੱਲ ਕਰੋ ਜੀ, ਲੂਣ ਘੱਟ ਪਾਓ ਤੇ ਘਿਓ ਨਾ ਬਰਾਬਰ, ਤੇ ਉਹ ਇਕੱਲੇ ਸਵਾਦ ਪਿੱਛੇ ਨਾ ਆਪਣੇ ਆਪ ਨੂੰ ਮਾਰੀ। ਜੇ ਸਵਾਦ ਲੈਣਾ ਉਸ ਚ ਤੁਸੀਂ ਖੂਬਸੂਰਤ ਥੋੜਾ ਜਿਹਾ ਨਿੰਬੂ, ਕਾਲੀ ਮਿਰਚ, ਹਲਕਾ ਮਸਾਲਾ ਤੇ ਧਨੀਏ, ਲਾਜਵਾਬ ਚੀਜ਼ ਬਣ ਜਾਂਦੀ ਜੇ। ਸੋ ਕੋਸ਼ਿਸ਼ ਕਰੋ ਇਹ ਚੀਜ਼ਾਂ ਨਾ ਲਈਆਂ ਜਾਣ। ਫਿਰ ਲੈਮਨੇਡ, ਸੋਡੇ, ਠੰਡੇ, ਰੈਡ ਬੁੱਲ, ਕੋਲਡ ਡਰਿੰਕਸ,
ਇਹਨਾਂ ਵਿਚਲਾ ਮਿੱਠਾ ਇੰਨਾ ਕੁ ਜ਼ਿਆਦਾ ਹੈ ਜੇ ਜੋ ਵਾਧੂ ਕੈਲਰੀਜ਼ ਐਂਡ ਜੋ ਲੀਡਿੰਗ ਕੌਜ਼ ਆਫ ਓਬੈਸਿਟੀ ਦੁਨੀਆ ਭਰ ਵਿੱਚ ਬਣ ਚੁੱਕਾ ਹੈ। ਉੱਥੇ ਛੋਟੇ ਬੱਚਿਆਂ ਵਿੱਚ ਸ਼ੱਕਰ ਰੋਗ, ਛੋਟੇ ਬੱਚਿਆਂ ਵਿੱਚ, ਯਾਨੀ ਮੈਂ ਕਹਿ ਰਹੀ ਹਾਂ ਤੁਹਾਨੂੰ ਕਿ 18-19 ਸਾਲ ਵਿੱਚ ਵੀ ਅਸੀਂ ਹਾਰਟ ਅਟੈਕਸ ਦੇਖਣ ਲੱਗ ਗਏ ਹਾਂ, ਅੱਖਾਂ ਦੀ ਪਰਤ ਦੇ ਰੋਗ ਦਿਸਣੇ ਸ਼ੁਰੂ ਹੋ ਗਏ ਨੇ, ਐਨਕਾਂ ਵੱਡੀਆਂ ਵੱਡੀਆਂ ਮੋਟੀਆਂ ਮੋਟੀਆਂ ਲੱਗ ਰਹੀਆਂ ਨੇ, ਗੁਰਦੇ ਜਿਗਰ ਫੜੇ ਜਾ ਰਹੇ ਨੇ। ਸੋ ਪਤਾ ਹੀ ਨਹੀਂ ਹੁੰਦਾ ਅੰਦਰ ਕੀ ਕੁਛ ਬਿਮਾਰੀਆਂ ਅਸੀਂ ਇਕੱਠੀਆਂ ਕਰ ਰਹੇ ਹਾਂ। ਦੁਨੀਆ 'ਚ ਜੇ ਕੋਈ ਸਭ ਤੋਂ ਜ਼ਹਿਰੀਲਾ ਖਾਣਾ ਅੱਜ ਮੰਨਿਆ ਜਾ ਚੁੱਕਿਆ, ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਵੀ ਡਿਕਲੇਅਰ ਹੋ ਗਿਆ, ਉਹ ਆ ਸਾਰੇ ਲੈਮਨੇਡ, ਠੰਡੇ, ਰੈੱਡ ਬੁਲ, ਕੋਲਡ ਡਰਿੰਕਸ, ਇਹਨਾਂ ਨੇ ਨਾਸ ਮਾਰ ਦਿੱਤਾ ਸਾਡੇ ਬੱਚਿਆਂ ਦਾ। ਸੋ ਇਹਨਾਂ ਤੋਂ ਬਹੁਤ ਸਖਤ ਪਰਹੇਜ਼ ਦੀ ਗੱਲ ਹੈ। ਸੱਤੂ ਪੀਤੇ ਜਾਣ, ਨਿੰਬੂ ਘਰ ਦਾ ਸਕੰਜਵੀ ਬਣਾ ਕੇ ਲਈ ਜਾਵੇ, ਲੱਸੀ ਪੀਤੀ ਜਾ ਸਕਦੀ ਹੈ, ਯਾਨੀ ਇੰਨੀਆਂ ਚੀਜ਼ਾਂ ਨੇ ਜੋ ਘਰ ਬਣਾਈਆਂ ਜਾ ਸਕਦੀਆਂ ਨੇ, ਪਰ ਇਹਨਾਂ ਚੀਜ਼ਾਂ ਤੋਂ ਰੱਬ ਦਾ ਵਾਸਤਾ ਜੇ ਜ਼ਹਿਰ ਸਮਝ ਕੇ ਪਰੇ ਰਿਹਾ ਕਰੋ। ਜੀ ਜੀ, ਇੱਕ ਮੱਛੀ ਦਾ ਜ਼ਿਕਰ ਕਰਦਿਆਂ, ਇਹ ਬਹੁਤ ਵਧੀਆ ਜੇ, ਪਹਿਲਾਂ ਹੀ ਦੱਸਦਿਆਂ, ਅੱਖਾਂ ਲਈ ਵੀ, ਦਿਲ ਲਈ ਵੀ ਬਹੁਤ ਵਧੀਆ ਜੇ। ਸਿਰਫ ਉਹ ਮੱਛੀ ਜਿੱਥੇ ਪਾਰਾ ਹੋਵੇ, ਜਿੱਥੇ ਮਰਕਰੀ ਜਿਨ੍ਹਾਂ ਚ ਹੋਵੇ ਉਸ ਪਾਣੀ ਦੇ ਵਿੱਚ, ਜੇ ਉਹ ਕਿਤੇ ਤੁਸੀਂ ਖਾ ਲਓ, ਜੋ ਕਿ ਅਸੀਂ ਪਹਿਲਾਂ ਵੀ ਸ਼ਾਇਦ ਤੁਸੀਂ ਖਬਰਾਂ ਪੜ੍ਹੀਆਂ ਹੋਣ, ਜਪਾਨ ਵਿੱਚ ਖਾਧੀ ਗਈ ਸੀ ਤੇ ਕਿੰਨੇ ਬੇਅੰਤ ਹਜ਼ਾਰਾਂ ਲੋਕਾਂ ਦੀਆਂ ਅੱਖਾਂ ਚਲੀਆਂ ਗਈਆਂ, ਨਜ਼ਰ ਇਕਦਮ ਚਲੀ ਗਈ ਸੀ, ਹੋਰ ਅੰਗ ਵੀ ਖਰਾਬ ਹੋ ਗਏ, ਹੱਥ ਪੈਰ ਕੰਬਣ ਲੱਗ ਗਏ, ਯਾਨੀ ਇਹ ਚੀਜ਼ ਤਗੜੀ ਨੁਕਸਾਨ ਕਰ ਦਿੰਦੀ ਹੈ। ਸੋ ਖਿਆਲ ਰੱਖਿਆ ਜਾਵੇ ਕਿ ਤਾਜ਼ੇ ਪਾਣੀ ਵਿਚਲੀ ਮੱਛੀ ਜੋ ਹੈ ਉਹੀ ਲਈ ਜਾਵੇ। ਫਿਰ ਸ਼ਰਾਬ ਦੇ ਬਾਰੇ ਹਮੇਸ਼ਾ ਤੋਂ ਇਹਦੇ ਮਾੜੇ ਜ਼ਿਕਰ ਹੁੰਦੇ ਰਹੇ ਨੇ। ਅਸਲ ਚ ਰੈਗੂਲਰ ਸ਼ਰਾਬ ਪੀਣ ਵਾਲਿਆਂ ਵਿੱਚ ਚਿੱਟਾ ਮੋਤੀਆ ਛੋਟੀ ਉਮਰ ਵਿੱਚ ਹੋ ਜਾਂਦਾ ਜੇ, ਕਿਉਂਕਿ ਕਈ ਵਿੱਚ ਲੇਟ ਵੀ ਹੋ ਸਕਦਾ ਜੇ। ਸੋ ਆਈਡੀਅਲ ਜੋ ਡਰਿੰਕ ਗਿਣੀ ਜਾਂਦੀ ਜੇ ਕਿ ਜਿਸ ਤੇ ਕੋਈ ਅਜੇ ਮਤਲਬ ਕਿਹਾ ਜਾਂਦਾ ਜਿੰਨੀਆਂ ਕੁ ਵੀ ਖੋਜਾਂ ਹੋਈਆਂ ਕਿ ਸਾਈਡ ਇਫੈਕਟਸ ਘੱਟ ਨੇ, ਤਾਂ ਇੱਕ ਤੋਂ ਵੱਧ ਨਾ ਲਿਆ ਜਾਏ 5 ਡੇਜ਼ ਅ ਵੀਕ। ਬਸ ਇੰਨੇ ਨਾਲ ਕਾਫੀ ਲੋਕਾਂ ਦੇ ਅੰਗਾਂ ਦਾ ਬਚਾਓ ਰਿਹਾ, ਪਰ ਨਾ ਲੈਣ ਵਿੱਚ ਤਾਂ ਭਲਾਈ ਹਮੇਸ਼ਾ ਅਸੀਂ ਕਹਿੰਦੇ ਹਾਂ, ਕਿਉਂਕਿ ਚਿੱਟੇ ਮੋਤੀਏ ਦਾ ਖਤਰਾ ਤਾਂ ਡੈਫੀਨੇਟਲੀ ਅਲਕੋਹਲ ਦੇ ਨਾਲ ਜੁੜਿਆ ਹੀ ਹੋਇਆ। ਜੀ ਜੀ ਜੀ, ਫਿਰ ਕਾਫੀ ਬਹੁਤ ਇੰਪੋਰਟੈਂਟ, ਕਿਉਂਕਿ ਮੈਂ ਕਾਫੀ ਰੋਕ ਨਹੀਂ ਰਹੀ, ਤੁਸੀਂ ਲੈ ਸਕਦੇ ਹੋ, ਕਿਉਂਕਿ 2 ਵਾਰ ਦੀ ਪੀਤੀ ਕਾਫੀ ਫਾਇਦੇਮੰਦ ਜਿਹਦੇ ਚ ਉਹ ਚੀਜ਼ਾਂ ਨੇ ਜਿਹੜੀਆਂ ਸ਼ਾਇਦ ਹੋਰ ਕਿਸੇ ਖਾਣੇ ਚ ਨਾ ਹੋਣ, ਪਰ ਸਟਰੋਂਗ ਕਾਫੀ ਜਿਹੜੀ ਹੈ ਉਹ ਤੁਹਾਡੇ ਅੱਖਾਂ ਵਿਚਲਾ ਪ੍ਰੈਸ਼ਰ ਵਧਾ ਸਕਦੀ ਹੈ, ਕਾਲੇ ਮੋਤੀਏ ਵਾਂਗ ਦਬਾਓ ਵੱਧ ਸਕਦਾ, ਦਿਲ ਦੀ ਧੜਕਣ ਵੱਧ ਸਕਦੀ ਹੈ। ਸਾਡੇ ਕੋਲ ਕੇਸ ਰਿਪੋਰਟ ਹੋਏ ਨੇ ਜਿੱਥੇ ਅਨਕੋਨਸ਼ੀਅਸ ਬੰਦਾ ਆ ਗਿਆ, ਡੈਥ ਤੱਕ ਰਿਪੋਰਟਡ ਹੈ। ਸੋ ਕਾਫੀ ਬਹੁਤੀ ਸਟਰੋਂਗ ਨਾ ਪੀਓ, ਤੇ 2 ਵਾਰ ਦਿਨ ਚ ਜੇ ਰੈਗੂਲਰ ਤੌਰ ਤੇ ਲਈ ਜਾਵੇ ਤਾਂ ਇਹ ਸਗੋਂ ਤੁਹਾਡੇ ਕੁਝ ਕੈਂਸਰ ਦੇ ਸੈੱਲਾਂ ਨੂੰ ਵੀ ਇਹ ਤੁਹਾਡੇ ਮਾਰ ਦਿੰਦੀ ਹੈ। ਯਾਨੀ ਬੜੀ ਇਹਦੇ ਫਾਇਦੇ ਆਪਾਂ ਇੱਕ ਪ੍ਰੋਗਰਾਮ ਚ ਉਹ ਵੀ ਜ਼ਰੂਰ ਕਰਾਂਗੇ, ਕਾਫੀ ਫਾਇਦੇ ਵੀ ਨੇ, ਪਰ ਸਟਰੋਂਗ ਕਾਫੀ ਰਿਸਕੀ ਹੋ ਸਕਦੀ ਹੈ ਤੇ ਕਾਲਾ ਮੋਤੀਏ ਵਾਲੇ ਤੇ ਕਹਿਰ ਟਾ ਸਕਦੀ ਹੈ। ਸੋ ਸਟਰੋਂਗ ਕਾਫੀ ਉਹ ਵੀ ਨਿਰਣੇ ਪੇਟ ਤਾਂ ਖੈਰ ਕਦੇ ਵੀ ਨੀ, ਪਰ ਦਿਨ ਚ ਵੀ ਕਦੇ ਵੀ ਨੀ, ਹਲਕੀ ਕਾਫੀ ਜ਼ਰੂਰ ਤੁਹਾਨੂੰ ਫਾਇਦਾ ਦੇਏਗੀ। ਕਾਫੀ ਬੜੀ ਲੋਕ ਸਟਰੋਂਗ ਪੀ ਲੈਂਦੇ ਨੇ ਜੀ। ਜੀ ਉਹੀ ਕਹਿ ਰਹੀ ਹਾਂ, ਸਟਰੋਂਗ ਕਾਫੀ ਹੀ ਸਤਿਆਨਾਸ਼ ਕਰਦੀ ਜੇ। ਸੋ ਜੇ ਤੁਸੀਂ ਆਮ ਰੈਗੂਲਰ ਕਾਫੀ ਜਿਹੜੀ ਲੈਂਦੇ ਹੋ, ਤੁਸੀਂ ਦਿਨ ਵਿੱਚ 2 ਵਾਰ ਲਓ, ਤਾਂ ਉਹ ਤੁਹਾਨੂੰ ਹਾਰਟ ਅਟੈਕਸ ਤੋਂ ਵੀ ਰੋਕਦੀ ਹੈ, ਤੁਹਾਡੇ ਦਿਮਾਗ ਦੇ ਹਿੱਸਿਆਂ ਨੂੰ ਵੀ ਚੁਸਤ ਦਰੁਸਤ ਰੱਖਦੀ ਜੇ, ਪਾਸਾ ਮਾਰੇ ਜਾਣ ਤੋਂ ਵੀ ਬਚਾਉਂਦੀ ਜੇ, ਐਂਟੀ ਆਕਸੀਡੈਂਟ ਤਗੜੀ ਹੈ। ਸੋ ਹਰ ਪਾਸਿਓਂ ਤਗੜੀ ਜੇ, ਜੇ ਤੁਸੀਂ ਹਲਕੀ ਕਾਫੀ ਪਰ 2 ਵਾਰ ਸਿਰਫ ਦਿਨ ਵਿੱਚ, ਯਾਨੀ ਤੁਸੀਂ ਸਟਰੋਂਗ ਕਾਫੀ ਨਾ ਪੀਓ ਤਾਂ ਬਿਹਤਰ ਰਹੇਗਾ। ਉਹ ਤੁਹਾਡੇ ਦਿਲ ਦੀ ਧੜਕਣ 1 ਵਾਰ ਦੀ ਪੀਤੀ ਵੀ ਇਰੈਗੂਲੈਰਿਟੀ ਰਿਕਾਰਡ ਹੋ ਚੁੱਕੀ ਹੈ, ਸੋ ਉਹ ਨਾ ਲਿਆ ਜਾਵੇ। ਜਿੱਥੇ ਤੱਕ ਸਿਗਰਟ ਦਾ ਸਵਾਲ ਹੈ, ਚਿੱਟਾ ਮੋਤੀਆ ਸਿਗਰਟ ਪੀਣ ਵਾਲਿਆਂ ਨੂੰ ਵੀ ਇਹਦਾ ਖਤਰਾ ਦੂਜਿਆਂ ਨਾਲੋਂ 20% ਵੱਧ ਹੁੰਦਾ ਜੇ, ਰੈਟੀਨਾ ਪਰਤ ਖਰਾਬ ਹੋ ਸਕਦੀ ਹੈ। ਸੋ ਅੰਨੇ ਹੋਣ ਦਾ ਖਤਰਾ ਸਿਗਰਟ ਪੀਣ ਵਾਲਿਆਂ ਚ ਕਈ ਗੁਣਾ ਵੱਧ ਹੁੰਦਾ, ਨਾਲ ਕੈਂਸਰ ਤੇ ਖੈਰ ਵੈਸੇ ਹੀ ਸਾਨੂੰ ਪਤਾ ਹੀ ਹੈ ਕਿ ਇਹਨਾਂ ਵਿੱਚ ਵੱਧ ਹੁੰਦਾ ਹੀ ਹੈ। ਕੁਝ ਚੀਜ਼ਾਂ ਇੰਪੋਰਟੈਂਟ ਮੈਂ ਜ਼ਰੂਰ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਅੱਖਾਂ ਫਿਰ ਸਿਹਤਮੰਦ ਰੱਖੀਏ ਕਿਵੇਂ, ਕਿਵੇਂ ਆਪਾਂ ਕੰਪਿਊਟਰ ਦੇ ਵਿੱਚ ਕਿਵੇਂ, ਮਤਲਬ ਸਾਰੀਆਂ ਅਲੱਗ ਅਲੱਗ ਚੀਜ਼ਾਂ ਜੋ ਬੜੀਆਂ ਇੰਪੋਰਟੈਂਟ ਇਸ ਵੇਲੇ ਰਿਸਰਚ ਫਾਈਨਲ ਆ ਚੁੱਕੀ ਜੇ। ਪਹਿਲੀ ਚੀਜ਼ ਤਾਂ ਹਰੀਆਂ ਸਬਜ਼ੀਆਂ, ਗਾਜਰਾਂ,
फल जरूर रेगुलर खाने चाहिए ने, हरिया जड़िया फ्रांस बीन्स या हरिया फलिया जड़िया ने बहुत बहुत बेहतरीन ने, जरूर हफ्ते च दो बार खाया करो जी। अखां विच जे रड़क होवे, वादू पानी निकलदा होए या पीक होवे, जरूर तुरंत इलाज करवाना चाहिए। तेज सूरज जे होवे तां धुप्पे कालियां ऐनकां ला के निकलना चाहिए, उहदे नाल अखां दी परत खराब नहीं हुंदी। पुराना होया जिहड़ा मेकअप, बहुत इंपोर्टेंट गल जे मेरियां भैणां लई कि जे उह खरीद चुकियां ने, एक्सपायरी डेट देखे बगैर मेकअप दा कृपा करके ना लैण। इन्हां सारे मेकअप दे समानां दी डेट सिर्फ एक साल दी ही हुंदी जे, कईआं दी छे महीने हुंदी जे। एक्सपायर्ड जे तुसीं समान लाई जाओगे कि मैं तां जी एक साल चला ली, उह पेंसिल लाई या कजल लाया तां नास वज जाणा जी अखां दा, इह नहीं करना। ते जदों दो दिसणे शुरू हो जाण या धुंधला दिसे तां एकदम चैक कराओ। इसे तरह ब्लड प्रेशर ते शक्कर रोग दोनों ही अखां दा नास मारदे ने, प्रॉपर कंट्रोल च होणे चाहीदे ने। कॉन्टैक्ट लैंस जे तुसी लांदे हो तां रात सौण लग्यां हर हाल लाने ने, ते वेले सिर कॉन्टैक्ट लैंस दा वी इह नहीं है कि एक बार लग गया ते सारी उम्र लाई, सारी उम्र ही लाई रखो। हां जी, उहदी वी तुहाडा एक्सपायरी डेट हुंदी जे, चेंज करने जरूरी हुंदे जे। फिर एक नवी चीज इस वेले आई जे सेफ्टी, जो ऐनकां इस वेले आ चुकियां ने पॉलीकार्बोनेट प्लास्टिक दियां हुंदियां ने, जो कि तुसी खेडां दौरान भी एडवाइज करदे ने, ट्रैवल कर रहे हो, मोटरसाइकिल चला रहे हो तुसी या स्कूटी चला रहे हो, उहदे विच वी ओ पाणियां चाहीदियां ने। इंजरीज बहुत तो, ईवन जे डिग भी पयो सड़क ते तां तुहाडे अख दी इंजरी होण तो बच जांदी है जी। कंप्यूटर लई एक बड़ा कमाल दा फॉर्मूला दसन लगी हां मुफ्त मुफ्त, जिहदे नाल बहुत सारे शायद साडे बच्चियां दी वड्डियां दी सब दी नजर ते फर्क पवे। 20-20-20 दा फॉर्मूला हुंदा जे जी। आम तौर ते की हुंदा जदों असीं देखदे हां कंप्यूटर या मोबाइल, तां साडे लगातार साडी देखण च आया कि अखां असीं आम नालों घट चपकदे हां जी। कॉन्सटेंट जो खुलियां रहिंदियां ने उसे नाल साडे स्ट्रेन शुरू हो जांदा जे, ते लगभग कह सकदे आ 80% नूं ऐनकां शुरू हो जांदियां छोटे होण तों ही। सो सिंपल चीज बचण लई हर 20 मिंट बाद कंप्यूटर तों नजरां परां करके 20 फुट दूर ते 20 सेकंड लई, 20-20-20 याद रख लियो, हर 20 मिंट बाद कंप्यूटर नूं छड्ड दिओ, 20 फुट दूर 20 सेकंड दे लई देखी जाओगे तां तुहाडियां अखां रिलैक्स हो जांदियां ने, स्ट्रेन घट पैंदा, थकदियां घट ने, ते एक वेले किसी भी हाल विच एक घंटे तो उपर लगातार कंप्यूटर कोल ना बैठो। उठ के जे तुसीं इह विच हाय 20 मिंट बाद ए कर लिया, अगले 20 मिंट बाद फिर कर लिया, तां फिर तीसरी बार 20 मिंट बाद उठ के 5 मिनट घूम के सैर करके फिर ही बैठो, इधर अदरवाइज ना बैठो। कदे भी अखां विच रड़क होए तां जोर दी रगड़ना नहीं चाहीदा। अख नूं हथ लाण तों पहलां हमेशा चंगी तरह हथ धोणे चाहीदे ने। चिट्टे मारन दा साडे बहुत ज्यादा रिवाज जे, बहुत ध्यान रखियो। पाणी दे नाल कई वार अख दे विच कुछ वड़िया हुंदा, चिट्टे मारन नाल सगों नुकसान हो जांदा। बैटर ने ओ सिंपल तुसीं सगों काफी चंगी तरह बॉयल्ड जिहड़ा पानी ते कूल्ड ओहदा भावें 2 ड्रॉप्स पा के तुसीं अख क्लीन कर लवो। छिट्टे भी कई बार नुकसान कर दिंदे ने। रात सौण तों पहलां किसी भी किस्म दा कोई मेकअप जे फेस ते है या अखां दे दुआले है, चंगी तरह साफ धो के तुसीं सिंपल दुध घर च होएगा उसे नाल ही तुसी मुंह दे उत्ते उन्हों माल के ते रूह नाल कंप्लीट चंगी तरह क्लीन करन दी लोड़ हुंदी जे, क्योंकि जे ए रह जांदा है ता ए तुहाडी अखां दा नास मार सकदा है। जी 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 जी। एक बहुत इंपॉर्टेंट भाजी चीज दसन लगी हां कि रो लैण नाल कुदरत ने बाकमाल ही चीज बख्शी। असीं आम कह दिंदे आ कि जी बंदे नूं रोना नहीं चाहीदा, औरतां नूं रोना चाहीदा, इहो जी कोई ਇਹ ਗਲਤ ਕਿਸੇ ਨੇ ਗੱਲ ਕੀਤੀ ਹੋਈ ਹੈ, ਕਿਉਂਕਿ ਰੋਣਾ ਕੁਦਰਤ ਨੇ ਹੰਝੂ ਬਣਾਏ ਤਾਂ ਨੇ ਕਿ ਅੱਖ ਦੀ ਨੈਚੁਰਲ ਕਲੀਨਿੰਗ ਹੁੰਦੀ ਰਵੇ, ਜਿੱਥੇ ਸਟ੍ਰੈਸ ਸਾਰੇ ਦਿਨ ਦਾ ਨਿਕਲ ਜਾਂਦਾ ਉੱਥੇ ਕਿਸੇ ਸਾਹਮਣੇ ਜੇ ਰੋਣ ਚ ਕਿਸੇ ਨੂੰ ਮਾੜਾ ਮਹਿਸੂਸ ਹੁੰਦਾ ਤਾਂ ਤੁਸੀਂ ਕਦੇ ਵੀ ਬਹੁਤ ਜ਼ਿਆਦਾ ਔਖੇ ਮਹਿਸੂਸ ਕਰਦੇ ਹੋਵੋ, ਤਣਾਓ ਹੋਵੇ,
ਥਕਾਵਟ ਹੋਵੇ ਉਹਨੂੰ ਕੱਲੇ ਭਾਵੇਂ ਕਮਰੇ ਚ ਬਹਿ ਕੇ 2 ਮਿੰਟ ਰੋਲੋ 5 ਮਿੰਟ ਰੋਲੋ ਤੁਹਾਡਾ ਤਣਾਅ ਵੀ ਘਟੇਗਾ ਅੱਖਾਂ ਵੀ ਸਾਫ਼ ਹੁੰਦੀਆਂ ਭਾਵਨਾਵਾਂ ਰਵਾ ਹੋ ਜਾਂਦੀਆਂ ਤੁਸੀਂ ਨਵੀਂ ਐਨਰਜੀ ਸਫੂਰਤੀ ਫੀਲ ਕਰੋਗੇ ਇਸ ਕਰਕੇ ਰੋਣ ਤੋਂ ਬਿਲਕੁਲ ਗਰੇਜ਼ ਨਾ ਕਰੋ ਚਾਹੀਦਾ ਤੇ ਇੱਕ ਆਖਰੀ ਜਾਂਦੇ ਜਾਂਦੇ ਜ਼ਰੂਰ ਗੱਲ ਸਾਂਝੀ ਕਰਾਂ ਦੇਖੋ ਜਿਵੇਂ ਰੋਣ ਦੀ ਗੱਲ ਕੀਤੀ ਹੈ ਨਾ ਭਾਜੀ ਖਿੜਖਿੜਾ ਕੇ ਹੱਸਣ ਨਾਲ ਤੁਸੀਂ ਇੱਕ ਵਾਰ ਦਾ ਜੇ ਖਿੜਖਿੜਾ ਕੇ ਹੱਸਦੇ ਹੋ ਕੁਦਰਤ ਤੁਹਾਨੂੰ 5 ਮਿੰਟ ਦੀ ਜ਼ਿੰਦਗੀ ਹੋਰ ਦੇ ਦਿੰਦੀ ਹੈ ਇਸ ਤੋਂ ਵਧੀਆ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਨੁਕਤਾ ਕਿ ਆਪਾਂ ਦਿਲ ਵਿੱਚ ਰੋਸ ਸਾੜਾ ਬਹੁਤ ਕੁਛ ਸਾਰਾ ਦਿਨ ਅਸੀਂ ਇਹ ਕੁਝ ਕਰਦੇ ਹਾਂ ਮੇਰੀ ਬੇਨਤੀ ਹੈ ਸਾਰੇ ਸੁਣਨ ਵਾਲਿਆਂ ਨੂੰ ਰਾਤ ਸੌਣ ਤੋਂ ਇੱਕ ਪਲ ਪਹਿਲਾਂ ਸ਼ੀਸ਼ੇ ਅੱਗੇ ਖੜੇ ਹੋ ਕੇ ਵੇਖਿਓ ਆਪਣੇ ਆਪ ਨੂੰ ਨਿਹਾਰਿਓ ਤੁਹਾਡੇ ਤੋਂ ਖੂਬਸੂਰਤ ਕੋਈ ਇਨਸਾਨ ਦੁਨੀਆਂ ਚ ਹੋਣਾ ਨਹੀਂ ਪਿਆਰੀ ਜਿਹੀ ਮੁਸਕਾਨ ਲਿਆਇਓ ਤੇ ਫਿਰ ਖਿੜਖਿੜਾ ਕੇ ਹੱਸਿਓ ਬੱਚੇ ਨਾਲ ਹੱਸਿਆ ਕਰੋ ਜੀ ਨਾਲੇ ਬੱਚੇ ਖੁਸ਼ ਸਾਰੇ ਖੁਸ਼ ਮਾਂ ਬਾਪ ਖੁਸ਼ ਸਾਰੇ ਪੱਠੇ ਦੀ ਜਿਹੜੀ ਸਾਰੇ ਸਰੀਰ ਦੇ ਪੱਠਿਆਂ ਦੀ ਜਕੜਨ ਢਿੱਲੀ ਪੈ ਜਾਂਦੀ ਹੈ ਉੱਥੇ ਹੀ ਤੁਹਾਡਾ ਜਿਹੜਾ ਸਾਰਾ ਅੱਖਾਂ ਵੱਲ ਦਿਲ ਵੱਲ ਪੱਠਿਆਂ ਵੱਲ ਲਹੂ ਜਾਂਦਾ ਰਵਾਂ ਹੋ ਜਾਂਦਾ ਜਿੰਨੇ ਬਲੋਕੇਜ ਸਾਰੀਆਂ ਖੁੱਲ ਜਾਂਦੀਆਂ ਨੇ ਹੋਰ ਕੋਈ ਵੀ ਨਾ ਲੱਭੇ ਆਪਣੇ ਆਪ ਨੂੰ ਵੇਖ ਕੇ ਵੀ ਨੀ ਹਾਸਾ ਆਉਂਦਾ ਤੇ 2 ਮਿੰਟ ਤੁਸੀਂ ਚੁਟਕਲੇ ਸੁਣ ਕੇ ਹੀ ਹੱਸ ਲਓ ਕਿਸੇ ਤੋਂ ਕੋਈ ਹਾਸੇ ਦਾ ਪ੍ਰੋਗਰਾਮ ਦੇਖ ਲਓ ਬਿਲਕੁਲ ਅੱਜ ਕੱਲ ਤਾਂ ਨੈਟ ਹੈਗਾ ਬੜਾ ਵਧੀਆ ਬਿਲਕੁਲ ਬਿਲਕੁਲ ਜਿਹੜੀ ਆਕਸੀਜਨ ਲੋੜੀਂਦੀ ਚਾਹੀਦੀ ਜੇ ਸਾਰੇ ਪੱਠਿਆਂ ਨੂੰ ਪਹੁੰਚਦੀ ਏ ਤੇ ਭਾਜੀ 1 ਮਿੰਟ ਦੇ ਇਕੁਅਲ ਟੂ 5 ਮਿੰਟ ਦੀ ਜ਼ਿੰਦਗੀ ਹੋਰ ਚਾਹੀਦਾ ਕੀ ਹੈ ਦੱਸੋ ਇਸ ਤੋਂ ਵੱਧ ਜੀ ਜੀ ਬਹੁਤ ਬਹੁਤ ਮਿਹਰਬਾਨੀ ਜਾਂਦੇ ਜਾਂਦੇ ਬਾ ਕਮਾਲ ਗੱਲ ਕਰ ਗਏ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਮਿਹਰਬਾਨੀ